खिताब जीत के पूरे विश्व अपने अपने परिवार के नाम के झंडे गड़ दिते। खिताब जीतने तो बाद हरनास कौर के घर वधाई देने वालों का तांता लग्या रहा। इस मौके मिस यूनिवर्स बनी हरनास कौर की माता ने साडे चैनल के नाल खास गलबात करदिया इस खुशी के मौके की कहा, आओ वधेरी जानकारी देखने लिए बने रहो साडे एतिमान चैनल दे नाल। मैम किवें लग्या जी जदों स्नेहा आया पता लग्या तुसीं सानू पता कि तुसीं अरदास कर रहे सी उस वेले गुरु घर च सीगे ते जदों उत्थे खड़िया नू स्नेहा आया कि बेटी ने दुनिया के नक्शे के उत्ते जिहड़ा इंडिया का नाम चमकाया उदों की फीलिंग सीगी जी? सर फीलिंग ते तुहानूं पता जिहड़ी खुशी की फीलिंग हुंदी आ ਉਹ ਹਮੇਸ਼ਾ ਅੱਥਰੂਆਂ ਦੇ ਵਿੱਚ ਹੀ ਨਿਕਲਦੀ ਹੈ ਔਰ ਅੱਥਰੂ ਜਿਹੜੇ ਸੀ ਮੇਰੀ ਅੱਖਾਂ 'ਚੋਂ ਇੰਨੇ ਜ਼ਿਆਦਾ ਨਿਕਲ ਰਹੇ ਸੀ ਨਾ ਕਿ ਜਿੱਦਾਂ ਬਰਸਾਤ ਹੀ ਹੋ ਰਹੀ ਹੈ। ਮੈਂ ਮਾਸਕ ਪਾਇਆ ਸੀ, ਮੇਰਾ ਸਾਰਾ ਮਾਸਕ ਵੈਟ ਹੋ ਗਿਆ ਔਰ ਵਾਹਿਗੁਰੂ ਨੂੰ ਥੈਂਕ ਯੂ ਵੀ ਕਰ ਰਹੀ ਸੀਗੀ ਨਾਲ ਕਿ ਪਰਮਾਤਮਾ ਤੇਰਾ ਸ਼ੁਕਰੀਆ ਸ਼ੁਕਰੀਆ। ਔਰ ਸਮਝ ਹੀ ਨਹੀਂ ਸੀ ਆ ਰਹੀ ਮੈਨੂੰ, ਬੇਟੇ ਨੇ ਸਪੈਸ਼ਲੀ ਇੰਸਟਰਕਸ਼ਨ ਦਿੱਤੀ ਕਿ ਮੰਮਾ ਧਿਆਨ ਨਾਲ ਆਇਓ ਔਰ ਕਿਉਂਕਿ 15 ਮਿੰਟ ਦੀ ਡਰਾਈਵ ਹੈ, ਆਰਾਮ ਨਾਲ ਆਇਓ। ਲੇਕਿਨ ਮੈਨੂੰ ਮਤਲਬ 2-3 ਵਾਰੀ ਤਾਂ ਮੈਂ ਮਤਲਬ ਮੈਨੂੰ ਸਮਝ ਹੀ ਨਹੀਂ ਸੀ ਆ ਰਿਹਾ ਕਿ ਮੈਂ ਕਿੱਥੇ ਜਾ ਰਹੀ ਹਾਂ, ਇੰਨੀ ਜ਼ਿਆਦਾ ਖੁਸ਼ੀ ਮੇਰੇ ਲਈ। ਔਰ ਵਾਹਿਗੁਰੂ ਦਾ ਸ਼ੁਕਰੀਆ ਕਰਦੇ ਹਾਂ, ਸਮਝ ਨਹੀਂ ਕੁਛ ਨਹੀਂ ਆ ਰਿਹਾ। ਹਰਨਾਸ ਨਾਲ ਫਿਰ ਤੁਹਾਡੀ ਗੱਲ ਕਦੋਂ ਹੋਈ ਜੀ? ਕਿੰਨੇ ਸਮੇਂ ਬਾਅਦ ਹਰਨਾਸ ਨੇ ਤੁਹਾਡੇ ਨਾਲ ਗੱਲ ਕੀਤੀ ਤੇ ਤੁਹਾਡੀ ਆਪਸ 'ਚ ਫਿਰ ਕੀ ਗੱਲਬਾਤ ਹੋਈ? ਸਰ ਸਾਡੀ ਥੋੜ੍ਹੀ ਦੇਰ ਪਹਿਲਾਂ ਹੀ ਗੱਲ ਹੋਈ ਹੈ, ਉਹਨੇ ਵੀਡੀਓ ਕਾਲ ਕੀਤੀ ਸੀਗੀ ਮੈਨੂੰ ਔਰ ਥੋੜ੍ਹੀ ਜਿਹੀ ਦੇਰ ਹੀ ਗੱਲ ਹੋਈ ਹੈ ਔਰ ਉਸ ਤੋਂ ਬਾਅਦ ਜਲਦੀ ਉਹਨੇ ਕਿਹਾ ਕਿ ਮੰਮਾ ਮੀਡੀਆ ਦੇ ਨਾਲ ਕੁਛ ਚੀਜ਼ਾਂ ਤੁਹਾਨੂੰ ਪਤਾ ਕੌਨਫੀਡੈਂਸ਼ੀਅਲ ਰੱਖਣੀਆਂ ਹੁੰਦੀਆਂ ਕਈ ਚੀਜ਼ਾਂ, ਅਤੇ ਕਿਉਂਕਿ ਯੂਨੀਵਰਸ ਟੀਮ ਹੁਣ ਹੈਂਡਲ ਕਰ ਰਹੀ ਹੈ, ਯੂਨੀਵਰਸ ਟੀਮ ਹੈਂਡਲ ਕਰ ਰਹੀ ਹੈ ਤਾਂ ਜਿੱਦਾਂ ਜਿੱਦਾਂ ਉਹ ਗਾਈਡ ਕਰਨਗੇ ਉਹਦੇ ਅਕੋਰਡਿੰਗਲੀ। ਬਾਕੀ ਦੇਖੋ ਉਹਨੇ ਇਹੀ ਕਿਹਾ ਕਿ ਮੰਮਾ ਆਈ ਮੇਡ ਯੂ ਪ੍ਰਾਊਡ, ਕਿਉਂਕਿ ਉਹ ਜਾਣ ਤੋਂ ਪਹਿਲਾਂ ਮੇਰੀਆਂ ਅੱਖਾਂ 'ਚ ਅੱਖਾਂ ਪਾ ਕੇ ਬੋਲੇ ਸੀ ਮੇਰੇ ਵੱਲ, ਦੇਖ ਮੰਮਾ ਦੇਖ ਮੇਰੇ ਵੱਲ, ਮੇਰੀ ਆਈਜ਼ ਵੱਲ ਦੇਖ ਐਂਡ ਮੈਂ ਮੰਮਾ ਤੈਨੂੰ ਪ੍ਰਾਊਡ ਕਰਾਂਗੀ। ਸਰ ਮੈਨੂੰ ਇੰਨਾ ਸੀਗਾ ਕਿ ਕੁਛ ਨਾ ਕੁਛ ਪੋਜੀਸ਼ਨ ਜ਼ਰੂਰ ਹਾਸਲ ਕਰਕੇ, ਕਿਉਂਕਿ ਵੱਡੀ ਪੋਜੀਸ਼ਨ ਲੈ ਕੇ ਆਏਗੀ ਹੈ। ਜੇ ਨਹੀਂ ਵੀ ਨਹੀਂ ਵਰਡ ਤਾਂ ਸਰ ਖੈਰ ਨੈਗੇਟਿਵਿਟੀ ਤਾਂ ਅਸੀਂ ਲੈ ਨਹੀਂ ਸੀ ਰਹੇ ਅਤੇ ਪੋਜ਼ਿਟਿਵ ਹੀ ਸੋਚ ਰਹੇ ਸੀਗੇ। ਤੁਸੀਂ ਮੈਮ ਫੈਮਿਲੀ ਬਾਰੇ ਦੱਸੋ, ਤੁਸੀਂ ਆਪਣੇ ਬਾਰੇ ਦੱਸੋ, ਤੁਸੀਂ ਕੀ ਕਰਦੇ ਹੋ, ਤੁਹਾਡੇ ਹਸਬੰਡ ਬਾਰੇ ਵੀ ਦੱਸੋ, ਹਰਨਾਸ ਕੌਰ ਬਾਰੇ ਵੀ ਜਾਣਾਂਗੇ, ਪਹਿਲਾਂ ਤੁਸੀਂ ਆਪਣੇ ਸਾਰਿਆਂ ਬਾਰੇ ਕੈਮਰਿਆਂ ਕੰਨੀ ਦੇਖ ਕੇ ਜੀ। ਸਰ ਮੇਰੇ ਇਨਲੋਸ ਦਾ ਪਿੰਡ 'ਚ ਆ ਔਰ ਮੇਰੇ ਖੁਦ ਦੀ ਫੈਮਿਲੀ ਜਿਹੜੀ ਉਹ ਚੰਡੀਗੜ੍ਹ ਹੀ ਰਹਿੰਦੀ, ਪੇਰੈਂਟਸ ਮੇਰੇ ਜੀ, ਔਰ ਅਸੀਂ UK ਚਲੇ ਗਏ ਸੀ ਵਿੱਚ, ਉਸ ਤੋਂ ਬਾਅਦ ਅਸੀਂ ਆਣ ਕੇ ਇੱਥੇ ਹੀ ਸੈਟਲ ਹੋਏ ਹਾਂ ਚੰਡੀਗੜ੍ਹ 'ਚ ਔਰ ਹੁਣ ਕਰਨ ਲਈ ਅਸੀਂ ਖਰੜ 'ਚ ਹੀ ਰਹਿ ਰਹੇ ਹਾਂ ਔਰ ਪਿਛੋਕੜ ਤਾਂ ਸਾਡਾ ਪਿੰਡ ਤੋਂ ਹੀ ਹੈ, ਕਿਉਂਕਿ ਤੁਹਾਨੂੰ ਪਤਾ ਅਸੀਂ ਸਾਰੇ ਪੰਜਾਬੀ, ਮੇਨ ਸਾਡਾ ਕਿੱਤਾ ਤਾਂ ਫਾਰਮਿੰਗ ਹੀ ਹੈ ਔਰ ਮੈਂ ਡਾਕਟਰ ਹਾਂ, ਬਤੌਰ ਗਾਇਨੀਕੋਲੋਜਿਸਟ ਹੈ ਸੋਹਾਨਾ ਹੋਸਪਿਟਲ, ਸੋਹਾਨਾ ਦੇ ਵਿੱਚ ਜੋਬ ਕਰ ਰਹੀ ਹਾਂ ਐਜ਼ ਏ SMO ਪਲੱਸ ਐਡਮਿਨਿਸਟ੍ਰੇਸ਼ਨ ਲੈਵਲ ਦੀ ਵੀ ਜੋਬ ਕਰ ਰਹੀ ਹਾਂ ਉੱਥੇ ਮੈਂ ਔਰ ਮੇਰੇ ਹੋਸਪਿਟਲ ਨੂੰ ਵੀ ਮੇਰੇ 'ਤੇ ਬਹੁਤ ਜ਼ਿਆਦਾ ਵਿਸ਼ਵਾਸ ਹੈ, ਉਹਨਾਂ ਦੀਆਂ ਸਭ ਦੀਆਂ ਦੁਆਵਾਂ ਵੱਡਿਆਂ ਤੋਂ ਲੈ ਕੇ ਭਾਈ ਸਾਹਿਬ ਭਾਈ ਦਵਿੰਦਰ ਸਿੰਘ ਜੀ ਦੀਆਂ, ਭਾਈ ਜਸਵੀਰ ਸਿੰਘ ਦੀਆਂ, ਗੁਰਮੀਤ ਸਰ, ਡਾਕਟਰ ਗਗਨ, ਸਭ ਦੀਆਂ ਦੁਆਵਾਂ ਮੇਰੇ ਨਾਲ ਸੀ। ਮੈਮ ਜਦੋਂ ਤੁਸੀਂ ਡਾਕਟਰ ਹੋ ਤਾਂ ਬਚਪਨ 'ਚ ਤੁਸੀਂ ਨਹੀਂ ਕਦੇ ਹਰਨਾਸ ਨੂੰ ਕਿਹਾ ਸੀਗਾ ਕਿ ਜਾਂ ਤੁਸੀਂ ਸੋਚਿਆ ਹੋਵੇ ਕਿ ਬੇਟੀ ਨੂੰ ਵੀ ਡਾਕਟਰੀ ਬਣਾਉਣਾ ਹੈ, ਉਹਨਾਂ ਦਾ ਇੰਟਰਸਟ ਕਿੱਧਰ ਨੂੰ ਸੀਗਾ ਜੀ ਸਟਾਰਟਿੰਗ ਤੋਂ? ਸਰ ਇਵੇਂ ਤਾਂ ਸਟਾਰਟਿੰਗ 'ਚ ਤਾਂ ਨਹੀਂ ਸੀ, ਮੈਂ ਬੱਚਿਆਂ ਦਾ ਇੰਟਰਸਟ ਦੇਖਿਆ ਜ਼ਿਆਦਾਤਰ 10th ਤੋਂ ਬਾਅਦ, +1 +2 ਤੋਂ ਬਾਅਦ ਹੀ ਪਤਾ ਲੱਗਦਾ ਹੈ ਕਿ ਬੱਚੇ ਦਾ ਇੰਟਰਸਟ ਕੀ ਸੀਗਾ। ਉਹਨਾਂ ਦਾ ਕੋਈ ਬੇਟੇ ਦਾ ਸੀਗਾ ਐਨੀਮੇਸ਼ਨ ਦਾ, ਉਹਨੂੰ ਉੱਧਰ ਹੀ ਉਹਨੂੰ ਜਾਣ ਦਿੱਤਾ ਔਰ ਬੇਟੀ ਨੇ ਪਹਿਲਾਂ ਲਾਅ ਦਾ ਸੋਚਿਆ ਸੀ, ਉਸ ਤੋਂ ਬਾਅਦ ਉਹਨੇ BA IT ਇਨਫੋਰਮੇਸ਼ਨ ਟੈਕਨੋਲੋਜੀ ਦੇ ਲਈ ਔਰ ਮੈਂ ਉਹਨਾਂ ਨੂੰ, ਅਸੀਂ ਤਾਂ ਸਪੋਰਟ ਹੀ ਕੀਤਾ ਉਹਨਾਂ ਨੂੰ, ਮੈਂ ਉਹਨਾਂ ਨੂੰ ਬਿਲਕੁਲ ਇਹ ਨਹੀਂ ਫੋਰਸ ਕੀਤਾ ਕਿ ਨਹੀਂ ਤੁਸੀਂ ਇਹ ਬਣੋ ਜਾਂ ਉਹ ਬਣੋ, ਜੋ ਵੀ ਉਹਨਾਂ ਦਾ ਦਿਲ ਸੀਗਾ, ਜਿਹਦੇ 'ਚ ਉਹਨਾਂ ਦਾ ਪੂਰਾ ਕੌਨਫੀਡੈਂਸ ਸੀਗਾ ਔਰ 100% ਦੇ ਸਕਦੇ ਸੀ, ਮੈਂ ਤਾਂ ਸਪੋਰਟ ਹੀ ਕੀਤੀ ਉਹਨਾਂ ਨੂੰ। ਮੈਮ ਇੱਕ ਚੀਜ਼ ਦੇਖੀ ਜਾਂਦੀ ਕਿ ਜਿਹੜੇ, ਕਿਉਂਕਿ ਤੁਸੀਂ ਜਾਣਦੇ ਤੁਸੀਂ ਪਿੰਡ ਤੋਂ ਆਏ ਸੀਗੇ ਸ਼ਹਿਰ 'ਚ ਤੁਸੀਂ ਸੈਟਲ ਹੋਏ, ਜਦੋਂ ਕੋਈ ਪਿੰਡੋਂ ਆਉਂਦਾ ਸ਼ਹਿਰ ਦੇ ਵਿੱਚ, ਖਾਸ ਤੌਰ 'ਤੇ ਚੰਡੀਗੜ੍ਹ ਮੋਹਾਲੀ 'ਚ ਦੇਖਿਆ ਜਾਂਦਾ ਕਿ ਜਿਹੜੇ ਉੱਥੋਂ ਦੇ ਲੋਕਲ ਹੁੰਦੇ ਆ ਉਹ ਨਜ਼ਰਅੰਦਾਜ਼ ਕਰਦੇ ਨੇ ਕਿਤੇ ਨਾ ਕਿਤੇ, ਮੰਨਦੇ ਨੇ ਕਿ ਇਹ ਪਿੰਡੋਂ ਆਏ ਨੇ ਕੀ ਕਰ ਲੈਣਗੇ। ਸੋ ਇੱਕ ਪਿੰਡ ਦਾ ਬੈਕਗਰਾਊਂਡ ਸੀ, ਉੱਤੋਂ ਜੱਟਾਂ ਦੀ ਫੈਮਿਲੀ ਦੇ ਵਿੱਚ ਬੋਰਨ ਐਂਡ ਬਰੋਟਅਪ ਸੀਗੇ ਅਤੇ ਅੱਜ ਐਡਾ ਵੱਡਾ ਨਾਮ ਜਿਹੜਾ ਪਾਇਆ ਹੈਗਾ, ਅਤੇ ਕੀ ਲੱਗਦਾ ਵੀ ਪਿੰਡਾਂ ਵਾਲਿਆਂ ਲਈ ਵੀ ਕਿਤੇ ਨਾ ਕਿਤੇ ਮਾਣ ਦੀ ਗੱਲ ਹੈ? ਸਰ ਬਿਲਕੁਲ, ਕਿਉਂਕਿ ਸਾਡਾ ਜਿਹੜੇ ਦੇਖੋ 1-2-3 ਤੋਂ ਹੀ ਗਿਣਤੀ ਸ਼ੁਰੂ ਹੁੰਦੀ ਹੈ, ਫਿਰ ਹੀ ਉਹ ਸੌਵਾਂ 'ਚ, ਹਜ਼ਾਰਾਂ 'ਚ ਅਤੇ ਲੱਖਾਂ 'ਚ ਬਣਦੀ ਹੈ।
ਤੇ ਇੱਕ ਪਿੰਡ ਤੋਂ ਹੀ ਸ਼ੁਰੂਆਤ ਹੁੰਦੀ ਹੈ। ਪਿੰਡ 'ਚ ਪਰਿਵਾਰ ਜਿਹੜੇ ਨੇ ਉਹ ਇੱਕ ਦੂਜੇ ਨਾਲ ਬਹੁਤ ਪਿਆਰ ਨਾਲ ਰਹਿੰਦੇ ਨੇ। ਪਿੰਡ ਤੋਂ ਬਾਅਦ ਸ਼ਹਿਰ ਬਣਦੇ ਨੇ, ਸ਼ਹਿਰਾਂ ਤੋਂ ਬਾਅਦ ਫਿਰ ਵੱਡੇ ਸ਼ਹਿਰ, ਫਿਰ ਕੋਸਮੋਪੋਲੀਟਨ ਜਿਹੜੇ ਹੁੰਦੇ ਨੇ ਉਹ, ਔਰ ਉਸ ਤੋਂ ਬਾਅਦ ਫਿਰ ਦੇਸ਼ ਬਣਦਾ ਹੈ। ਇੱਦਾਂ ਹੀ ਸਭ ਜੁੜੇ ਹੋਏ ਆ। ਪਿੰਡਾਂ ਵਾਲੇ ਕਿਸੇ ਤੋਂ ਘੱਟ ਨਹੀਂ ਆ। ਬਹੁਤ ਸਾਰੇ ਲੋਕ ਪਿੰਡਾਂ 'ਚੋਂ ਉੱਠ ਕੇ, ਇੱਕ ਅਨਪੜ੍ਹ ਫੈਮਿਲੀ 'ਚੋਂ, ਪਿੰਡਾਂ ਦੇ ਸਕੂਲ, ਪ੍ਰਾਇਮਰੀ 'ਚ, ਸਕੂਲਾਂ 'ਚੋਂ ਪੜ੍ਹ ਕੇ, ਸਰਕਾਰੀ ਸਕੂਲਾਂ 'ਚੋਂ ਇਸ ਮੁਕਾਮ 'ਤੇ ਕਈਆਂ ਨੇ ਹਾਸਲ ਕੀਤੀ। ਜੇ ਜਿੱਦਾਂ ਮੇਰੇ ਹਸਬੈਂਡ ਨੇ ਦੱਸਿਆ ਕਿ ਜੇ ਨਾਮ ਲਈਏ ਤਾਂ ਅਸੀਂ ਉਹ ਗਿਣਤੀ ਨਹੀਂ ਪੂਰੀ ਕਰ ਸਕਦੇ। ਅਤੇ ਮੈਮ, ਇੱਕ ਜਿਵੇਂ ਪਤਾ ਲੱਗਿਆ ਸੀ ਕਿ ਪਹਿਲਾਂ ਉਹ ਜਦੋਂ ਪੜ੍ਹਾਈ ਵੇਲੇ ਉਹਨਾਂ ਦਾ ਸੁਪਨਾ ਸੀ ਜੱਜ ਬਣਨਾ ਚਾਹੁੰਦੇ ਸੀਗੇ, ਫਿਰ ਉਸ ਚੀਜ਼ ਤੋਂ ਕਿਵੇਂ ਡਾਈਵਰਟ ਹੋਏ ਦੂਜੇ ਪਾਸੇ ਪੇਜ ਐਂਡ ਬਿਊਟੀ ਵੱਲ, ਇੱਧਰ ਕਿਵੇਂ ਰੁਝਾਨ ਪੈ ਗਿਆ? ਸਰ, ਉਹਦਾ ਕੋਲਜ ਸੈਕਟਰ 42 'ਚ ਗੌਰਮੈਂਟ ਕੋਲਜ ਹੈ ਜਿਹੜਾ, ਉੱਥੇ ਉਹ ਸੈਕਿੰਡ ਰਨਰ ਅਪ ਰਹੀ ਸੀ। ਉਸ ਤੋਂ ਬਾਅਦ ਹੀ ਉਹ ਅੱਗੇ ਮੋਟੀਵੇਟ ਹੁੰਦੀ ਰਹੀ ਔਰ ਅੱਗੇ ਅੱਗੇ ਵੱਧਦੀ ਰਹੀ। ਬਾਕੀ ਉਹਦੇ ਵਿੱਚ ਉਹਦੇ ਪ੍ਰਿੰਸੀਪਲ ਸਾਹਿਬ ਜਿਹੜੇ ਆ, ਉਹਨਾਂ ਦੇ ਜਿਹੜੇ ਟੀਚਰਸ ਨੇ, ਜਿਨ੍ਹਾਂ ਦਾ ਮੈਨੂੰ ਕਈਆਂ ਦਾ ਨਾਮ ਨਹੀਂ ਬਾਏ ਫੇਸ ਪਤਾ ਹੈ, ਮੋਹਿਤ ਸਰ ਨੇ, ਉਹਨੂੰ ਸਭ ਦਾ ਬਹੁਤ ਜ਼ਿਆਦਾ ਹੀ, ਟੀਚਰਸ ਨੇ ਔਰ ਪ੍ਰਿੰਸੀਪਲ ਮੈਮ ਨੇ ਉਹਨਾਂ ਨੂੰ ਹਰ ਟਾਈਮ ਨਾ ਬਹੁਤ ਜ਼ਿਆਦਾ ਸਪੋਰਟ ਕੀਤਾ ਕਿ ਤੂੰ ਅੱਗੇ ਚੱਲ। ਕਦੀ ਵੀ ਉਹਨਾਂ ਨੇ ਇਹ ਨਹੀਂ ਕੀਤਾ ਕਿ ਬੇਟਾ ਆਪ ਤੋਂ ਕਲਾਸਿਸ ਨਹੀਂ ਲਗਾ ਰਹੇ, ਇਹ ਨਹੀਂ ਕਰ ਰਹੇ। ਈਵਨ ਮੋਹਿਤ ਸਰ ਨੇ ਤਾਂ ਇੱਥੋਂ ਤੱਕ ਕਿ ਜਿਹੜੇ ਔਨਲਾਈਨ ਪੇਪਰ ਸੀਗੇ ਉਹਦੇ ਲਈ ਵੀ ਮੈਨੂੰ ਸਪੈਸ਼ਲੀ ਕਾਲ ਕਰਕੇ ਕਿ ਬੱਚੇ ਦਾ ਸਾਲ ਨਾ ਕੋਈ ਵੇਸਟ ਹੋਏ, ਦਿਨ ਨਾ ਵੇਸਟ ਹੋਏ। ਮਤਲਬ ਇੰਨੀ ਜ਼ਿਆਦਾ ਸਪੋਰਟ ਸੈਕਟਰ 42 ਗੌਰਮੈਂਟ ਕੋਲਜ ਤੋਂ ਮਿਲੀ ਹੈ ਨਾ, ਕਿ ਮੈਂ ਉਹਨਾਂ ਦਾ ਤਹਿ ਦਿਲ ਤੋਂ ਸ਼ੁਕਰੀਆ ਕਰਨਾ ਚਾਹੁੰਦੀ ਹਾਂ। ਮੈਮ, ਆਮ ਤੌਰ 'ਤੇ ਜਿਵੇਂ ਹੁੰਦਾ ਕਿ ਮਾਂ ਲਈ ਆਪਣੇ ਬੱਚੇ ਹਰ ਮਾਂ ਲਈ ਬਹੁਤ ਖਾਸ ਹੁੰਦੇ ਨੇ, ਪਰ ਤੁਸੀਂ ਹਰਨਾਸ ਦੇ ਵਿੱਚ ਉਹ ਕਿਹੜੀ ਚੀਜ਼ ਬਚਪਨ ਤੋਂ ਖਾਸ ਦੇਖਦੇ ਸੀਗੇ ਜਿਹੜੀ ਤੁਹਾਨੂੰ ਲੱਗਦਾ ਸੀ ਕਿ ਆਮ ਬੱਚਿਆਂ ਨਾਲੋਂ ਹਟ ਕੇ ਸ਼ਾਇਦ ਕੋਈ ਨਾ ਕੋਈ ਚੀਜ਼ਾਂ ਖਾਸ ਹੋਣਗੀਆਂ ਜਿਹੜੀਆਂ ਅੱਜ ਇਸ ਮੁਕਾਮ 'ਤੇ ਉਹਨਾਂ ਨੂੰ ਲੈ ਕੇ ਆਈਆਂ? ਹਰਨਾਸ ਜਿੱਦਾਂ ਸ਼ੁਰੂ ਤੋਂ ਹੀ ਜਦੋਂ ਸੀ ਉਹ ਥੋੜ੍ਹੀ ਐਕਟਿਵ ਸਮਾਰਟ ਰਹਿੰਦੀ ਸੀਗੀ, ਔਰ ਇਹ ਇਕੱਲੀ ਲੜਕੀ ਹੈ ਸਾਡੇ ਘਰ 'ਚ, ਫਸਟ ਐਂਡ ਲਾਸਟ ਲੜਕੀ ਹੈ। ਬਟ ਇਹਦੇ 'ਚ ਬਹੁਤ ਡਾਊਨ ਟੂ ਅਰਥ, ਬਹੁਤ ਸੌਫਟ ਸਪੋਕਨ, ਔਰ ਇਹਨੂੰ ਵੈਲ ਮੈਨਰਿਜ਼ਮ ਦੇ ਅਵਾਰਡ ਵੀ ਮਿਲਿਆ ਹੈ। ਅਬਰੋਡ ਵੀ ਜਦੋਂ ਸੀ ਉਦੋਂ ਵੀ ਮਿਲੇ ਆ, ਔਰ ਇਹਦੇ ਸਕੂਲ ਲੈਵਲ 'ਤੇ ਵੀ ਇਹਨੂੰ ਅੱਛਾ ਮਤਲਬ ਸਟੂਡੈਂਟ ਦੇ ਵੀ ਮਿਲੇ ਆ। ਸ਼ਿਵਾਲਿਕ ਪਬਲਿਕ ਸਕੂਲ ਤੋਂ ਹੋ ਰਹੀ ਹੈ, ਉੱਥੇ ਪ੍ਰਿੰਸੀਪਲ ਰਵੀ ਕਿਰਨ ਮੈਮ ਨੇ, ਉਹਨਾਂ ਨੇ ਵੀ ਬੋਲਿਆ ਕਿ ਬਹੁਤ ਡਿਸੈਂਟ ਬੱਚਾ ਹੈ, ਵੈਰੀ ਡਾਊਨ ਟੂ ਅਰਥ ਹੈ, ਬਹੁਤ ਸੌਫਟ ਸਪੋਕਨ ਹੈ। ਇਹ ਚੀਜ਼ਾਂ ਉਹਦੀ ਸ਼ੁਰੂ ਤੋਂ ਜਿਹੜੀਆਂ ਹੁਣ ਤੱਕ ਵੀ ਉਹਦੇ 'ਚ ਹੀ ਆ, ਸੇਮ ਹੁਣ ਤੱਕ ਵੀ ਉਹਨੇ ਆਪਣੀ ਕੋਈ ਵੀ ਬਚਪਨ ਦੀ ਜਿਹੜੀ ਚੀਜ਼ ਹੈ ਉਹਨੂੰ ਨਹੀਂ ਪਿੱਛੇ ਛੱਡੇ, ਹੁਣ ਵੀ ਉਹ ਸੌਫਟ ਸਪੋਕਨ ਹੈ, ਡਾਊਨ ਟੂ ਅਰਥ ਹੈ। ਤੁਹਾਡੇ ਹੱਥ ਦਾ ਬਣਾਇਆ ਕਿਹੜਾ ਕਿਹੜੀਆਂ ਕਿਹੜੀਆਂ ਚੀਜ਼ਾਂ ਉਹਨੂੰ ਪਸੰਦ? ਵੈਸੇ ਤਾਂ ਉਹ ਗੁੱਡ ਸ਼ੈੱਫ ਆ, ਸ਼ੀ ਇਜ਼ ਆਲਸੋ ਗੁੱਡ ਸ਼ੈੱਫ, ਕਿਉਂਕਿ ਕਰੋਨਾ ਟਾਈਮ 'ਤੇ ਉਹਨੇ ਬਹੁਤ ਚੀਜ਼ਾਂ ਸਿੱਖੀਆਂ ਸਾਨੂੰ। ਈਵਨ ਮੈਂ ਆਪਣੇ ਕੰਮ 'ਚ ਇੰਨਾ ਬਿਜ਼ੀ ਹੁੰਦੀ ਸੀ, ਮੈਨੂੰ ਵੀ ਡਿਨਰ ਕਰਾਉਂਦੀ ਸੀਗੀ, ਔਰ ਮੈਂ ਆਣ ਕੇ ਰਿਲੈਕਸ ਹੁੰਦੀ ਕਿ ਵਾਹ ਅੱਜ ਤਾਂ ਡਿਨਰ ਕੁੱਕ ਕੀਤਾ, ਔਰ ਬਹੁਤ ਯੰਮੀ। ਮੇਰੇ ਹੱਥ ਤਾਂ ਉਹਨੂੰ ਹਰ ਚੀਜ਼ ਹੀ ਵੈਸੇ ਪਸੰਦ ਹੈ, ਬਿਰਿਆਨੀ ਪਸੰਦ ਹੈ ਉਹਨੂੰ, ਵੈਜ ਬਿਰਿਆਨੀ ਪਲੱਸ ਸਾਗ, ਔਰ ਮੱਕੀ ਦੀ ਰੋਟੀ ਜੋ ਫੇਵਰੇਟ ਹੈ ਉਹਦੀ, ਸਭ ਤੋਂ ਬੈਸਟ ਮੱਕੀ ਦੀ ਰੋਟੀ। ਮੱਕੀ ਦੀ ਰੋਟੀ ਵਾਲਾ ਦੱਸੋ ਤੁਸੀਂ, ਕਿਵੇਂ ਉਹਨਾਂ ਨੂੰ ਆਦਤ ਕਿਵੇਂ ਪਈ, ਕਿਵੇਂ ਫੇਵਰੇਟ ਬਣੀ, ਕਿਉਂਕਿ ਪਹਿਲਾਂ ਜਿਵੇਂ ਤੁਸੀਂ ਦੱਸਦੇ ਰੋਟੀ ਸ਼ਾਇਦ ਉਹ ਖਾਂਦੇ ਨਹੀਂ ਹੁੰਦੇ ਸੀ। ਸਰ, ਉਹਨੇ ਥੋੜ੍ਹਾ ਪੇਜੈਂਟ ਕਰਕੇ ਨਾ ਵੇਟ ਲੂਜ਼ ਕਰਨਾ ਚਾਹੁੰਦੀ ਸੀਗੀ ਨਾ, ਅਤੇ ਉਹਨੂੰ ਕਿਸੇ ਨੇ ਕਹਿ ਤਾ ਕਿ ਕਣਕ ਨਾਲ ਤੈਨੂੰ ਵੇਟ ਗੇਨ ਹੋਏਗਾ, ਔਰ ਰੋਟੀ ਤੋਂ ਬਿਨਾਂ ਤਾਂ ਪੰਜਾਬੀ ਰਹਿ ਨਹੀਂ ਸਕਦੇ। ਫਿਰ ਮੈਂ ਮੱਕੀ ਦੀ ਰੋਟੀ ਉਹਨੂੰ ਉਹਦੇ ਵਿੱਚ ਕਦੀ ਕਿਸੇ ਚੀਜ਼ ਨਾਲ, ਕਦੀ ਮੂਲੀਆਂ ਪਾ ਦੇਣੀਆਂ, ਕਦੀ ਆਲੂ ਪਾ ਕੇ, ਕਦੀ ਇੱਦਾਂ ਕਰਕੇ ਡਿਫਰੈਂਟ ਡਿਫਰੈਂਟ ਸਟਾਈਲ ਨਾਲ ਉਹਨੂੰ ਬਣਾਉਂਦੀ ਰਹੀ, ਔਰ ਉਹ ਹਮੇਸ਼ਾ ਖਾਂਦੀ ਸੀਗੀ, ਔਰ ਸਵੇਰ ਬਹੁਤ ਥੈਂਕ ਯੂ ਕਰਦੀ ਸੀ, ਮੰਮਾ ਬਹੁਤ ਯੰਮ ਬਣੀ ਹੈ, ਕਿਉਂਕਿ ਉਹ ਮੋਰਨਿੰਗ 'ਚ ਕਈ ਵਾਰੀ ਖਾਲੀ ਪੇਟ ਰਹਿੰਦੀ ਸੀਗੀ, ਮੈਂ ਉਹਨੂੰ ਆਦਤ ਪਾਤੀ ਸੀ ਰੋਟੀ ਖਾਣੀ, ਮੱਕੀ ਦੀ ਰੋਟੀ ਉਹਦੀ ਫੇਵਰੇਟ ਬਣ ਗਈ। ਹੁਣ ਘਰੇ ਆਉਣਗੇ ਜੀ ਤੇ ਸਭ ਤੋਂ ਪਹਿਲਾਂ ਕਿਹੜੀ ਚੀਜ਼ ਤੁਸੀਂ ਆਪਣੇ ਹੱਥ ਨਾਲ ਬਣਾ ਕੇ ਖਵਾਓਗੇ? ਸਰ, ਮੱਕੀ ਦੀ ਰੋਟੀ। ਨਵੀਆਂ ਅਤੇ ਤਾਜ਼ੀਆਂ ਖਬਰਾਂ ਦੇਖਣ ਲਈ ਸਾਡੇ ਇਹ ਇਤਿਮਾਨ ਚੈਨਲ ਨੂੰ ਸਬਸਕ੍ਰਾਈਬ ਕਰੋ ਅਤੇ ਬੈਲ ਆਈਕਨ ਦਬਾਉਣਾ ਨਾ ਭੁੱਲੋ।